छोटे किसान माए बनते नहीं माए चवानी नाल में बनते आसान पर गड्डी पावर मार पटवल ए मैन मार का नहीं लाया वाइन देन देख लो ए विद्यार्थी की थी खलोते ना दो बंदे मैन नहीं नाल लाया वाइन देन आप कर ले वाइन देन मार नु थाई छोड़ी वाइन देन पिछू ए बने वाइन देन इना दी गाल ली अगले कहानी सुननी मैं चलो तैयारी करे ना मोड़ मैं लाया वन जी ठीक है आज यानी के तू समय नहीं लाया वहीं दे आज बंटी बड़ा को गाल ले यार तैयारी तू समय लाई नहीं वहीं दे यार को गाल ले बंटी ना आज तो तू वहीं दा पिया है शादी कदर दी रखड़ी है अगले हफ्ते दी सुड़ी इंदी पाई अगले हफ्ते दी रखुए मैं मार का आज दर दिन सूट शूट ही दे हुआ शादी बाढ़ गई है उड़ असा उड़ बंटी तो मैं दो वे शादी दे तैयारी है दे बेचा बंटी भी काल जूती शूतियाँ लाया लिया ने वेखो बंटी आज जूती नवी पाई खलोता जूती शूतियाँ लाया लिया बंटी तो मैं ही उड़ जूती शूतियाँ लैनिया लैके चवानी भी लै लिया उस तो बाद असा आज वहीं भैन बंटी और उड़े आ वहीं कैरी डब्बा है बिरा दी अगर डिरा खम देन मोड़ा सा खुद शादी दी तैयारी करे सी ठीक है आज मैं वदा आज चकला आज मैं कल जेड़े माल नु पाड़ी शाड़ी पिवावड़ा उस बाद टोका कार के घतड़ा क्योंकि चवानी ते बंटी गए हन आज बंटी ते भिरा दी शादी दी डेट फाइनल करें ओ गए हन इस वजह तो आज मैं खलोता कल्ला ते मैं कल ये सारा कुछ करना है क्योंकि सारे ने मैं गले होया अब्बू और नु गले होया भाई कल लाई था माल दी करे सा आगे पट्ठे वाट के लाया है कुत्तर के घत्ते मु ਹੂੜ ਉਹਨਾਂ ਨੂੰ ਮੋੜ ਪਾਣੀ ਪਿਵਾ ਕੇ ਮੋੜ ਵਈ ਸਾ ਸ਼ਾਮ ਦੇ ਵੜੇ ਸਾ ਉਹਨਾਂ ਦੇ ਵੰਜਰ ਤੋਂ ਪਹਿਲੇ ਉਹਨਾਂ ਨੂੰ ਆਖਿਆ ਆਈ ਕਿ ਬੋ ਸ਼ੋ ਨਾ ਕਲੀਅਰ ਅੱਬੂ ਉਹਨੂੰ ਆਖਿਆ ਆਈ ਕਾਰ ਕੇ ਦਿੱਤੀ ਵੰਜੋ ਕਿਉਂਕਿ ਬੋ ਸ਼ੋ ਪੀਓਗਾ ਨਾ ਮੋੜ ਬੰਦਾ ਟੋਕਾ ਚਲੋ ਘਾਤ ਲੈਂਦਾ ਵੇਖ ਲਓ ਡੀ ਮੂੰਹ ਵੀ ਖਲੋਤੇ ਨਾ ਡੀ ਮੂੰਹ ਵੇਖ ਲਓ ਇਤਨੇ ਖਲੋਤਨ ਮੈਂ ਡਰ ਤੇ ਵੀਡੀਓ ਬੜਾ ਇੰਦਾ ਖਲੋਤਾ ਮੇਰੇ ਵਿਰਾ ਤੂੰ ਸਾ ਲਾਈਕ ਸ਼ੇਅਰ ਕਮੈਂਟ ਕਰੇਂਦੇ ਨੇ ਵੇਖ ਲਓ ਇਹਨਾਂ ਅੱਡੀ ਮੂੰਹ ਦੇ ਸਿਰ ਤੇ ਕਰ ਲਈਏ ਕੀ ਤਾਂ ਕਰੋ ਕੋਈ ਮੈਨੂੰ ਇੱਕ ਲਾੜ ਗਿਆ ਤਾਂ ਮੈਂ ਤਾਂ ਪੀਆ ਵਾਲਾ ਆਪ ਤਾਂ ਮੰਜੀ ਤੇ ਇਸ ਵਜ੍ਹਾ ਤੋਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕੀਤਾ ਕਰੋ ਉਸ ਤੋਂ ਬਾਅਦ ਮੈਂ ਬਹੁਤ ਸ਼ੋ ਮਾਰਕਾ ਸਾਰਾ ਸਟਾ ਕਰ ਲਿਆ ਉਸ ਤੋਂ ਬਾਅਦ ਪਰਾਲੀ ਵੀ ਚਵਾ ਕੇ ਰਖਾ ਲਈ ਆਈ ਕਿਉਂਕਿ ਮੈਂ ਆਖਿਆ ਇਹਨਾਂ ਤੁਸਾਂ ਵਾਗ ਜਾਵੜਾ ਚਲੋ ਮੈਂ ਪਿੱਛੂ ਨਾ ਮਾਲ ਦੀ ਕਰਨੀ ਸੌਖ ਹੋਵੇ ਹੁਣ ਮੈਂ ਮਾਰਕਾ ਪਿਵਾ ਲਵਾ ਪਾਣੀ ਕਿਉਂਕਿ ਕਾਫੀ ਦੇਰ ਹੋ ਗਈ ਹੈ ਟੋਕੇ ਘੱਤੇ ਨੂੰ ਹੁਣ ਮੈਂ ਪਾਣੀ ਪੀਵਾਂ ਇੱਕ ਤਾਂ ਨਲਕਾ ਸੁੱਕਾ ਪੀਓ ਹੁੰਦਾ ਨਲਕੇ ਵਾਲਾ ਬੜਾ ਅਜ਼ਾਬ ਬੜੇ ਖਲੋਤਾ ਕਿ ਨਲਕਾ ਸੁੱਕ ਪੈਂਦਾ ਹੈ ਨਲਕਾ ਸਾਰਾ ਸੁੱਕਾ ਪੀਓ ਹੁੰਦਾ ਇਸੇ ਵਜ੍ਹਾ ਤੋਂ ਮੋੜ ਬੰਦੇ ਨੂੰ ਪਾੜੀ ਲੈ ਕੇ ਆਵੜਾ ਪੰਦਾ ਪਾੜੀ ਲੈ ਕੇ ਆ ਕੇ ਤੇ ਮੋੜ ਨਲਕਾ ਵਹਾ ਕੇ ਮੋੜਤਾ ਢੋਰਾਂ ਛੋੜ ਕੇ ਪਿਵਾਵੜਾ ਪੰਦਾ ਮਾਰਕਾ ਕੁਛ ਢੋਰ ਤਾਂ ਹੌਲੇ ਕਾਰ ਛੋੜਿਆ ਵਾੜਾ ਵੀ ਅਗਲੇ ਦੇ ਵੇਚ ਛੋੜਿਆ ਆਈ ਉਹ ਗਿਆ ਵੇਖ ਬਾਕੀ ਰਹਿ ਗਏ ਇੱਕ ਗਾਹ ਖਲੋਤੀ ਮਾਝ ਤੇ ਕੱਟੀ ਤੇ ਹੋਰ ਵੀ ਢੋਰ ਹੈ ਬਾਰਾਂ ਹਾਲਾ ਹੋਰ ਲਊ ਕੋਈ ਨਹੀਂ ਕਿਉਂਕਿ ਇਹ ਕੁਛ ਮਸੇ ਬੰਦਾ ਹੀ ਨਾ ਢੋਰਾਂ ਦੀ ਕਾਰ ਸਕਦਾ ਕਿਉਂਕਿ ਹੁਣ ਮੈਂ ਆਪਣੀ ਕਲਾਸ ਦੇ ਪੇਪਰ ਦੇ ਲਵਾਂ ਨਾ ਤੇ ਦੋ ਸਾਲ ਹੋਰ ਮੇਰੇ ਇੱਕ ਸਾਲ ਹੋਰ ਲੱਗਸੀ ਮੋੜ ਜਲ ਮੈਂ ਫਾਰਕ ਹੋ ਗਈ ਹਾਂ ਇਦੂ ਮੈਟ੍ਰਿਕ ਕਰਕੇ ਉਸ ਤੋਂ ਬਾਅਦ ਮੋੜ ਚਲੋ ਬੰਦਾ ਸਿਲਸਿਲਾ ਅੱਗਾ ਵਧਾ ਸਕਦਾ ਹੈ ਮਾਲ ਸ਼ਾਹ ਰੱਖਣ ਦਾ ਉਸ ਤੋਂ ਬਾਅਦ ਬੱਕਰੇ ਸ਼ਕਰੇ ਲੈ ਲੈ ਬੱਚੇ ਕੱਟੇ ਛੱਟੇ ਬੰਦਾ ਰੱਖੇ ਮੋੜ ਉਹਨਾਂ ਦੀ ਸਾਂਭ ਕਰੇ ਇਸ ਵਜ੍ਹਾ ਤੂੰ ਉਹਨਾਂ ਨੇ ਵੇਚੇ ਪੈਸੇ ਚੰਗੇ ਬਚਦੇ ਅੰਦਰ ਵੀ ਵੇਖ ਲਓ ਬਹੁਤ ਸਟਾਕ ਹੋਇਆ ਪਿਆ ਉਸ ਤੋਂ ਬਾਅਦ ਮਹੀਨਾ ਕੱਲੇ ਜਿਹੜੇ ਵੀਡੀਓ ਕੱਲੇ ਜਿਹੜੇ ਸਾਰੇ ਕੰਮ ਕਰੇਂਦੇ ਆ ਨਾ ਬੜਾ ਅਜੀਬ ਅਜੀਬ ਲੱਗਦਾ ਕਿਉਂਕਿ ਮੈਂ ਕੱਲੇ ਜਿਹੜੇ ਅੱਗੇ ਕੀਤਾ ਕਦੀ ਨਾ ਆਈ ਅੱਗੇ ਮੇਰੇ ਨਾਲ ਕੋਈ ਨਾ ਕੋਈ ਬੰਦਾ ਜ਼ਰੂਰ ਹੁੰਦਾ ਆਈ ਜਿਹੜਾ ਮੇਰੇ ਨਾਲ ਪੱਠੇ ਛੱਠੇ ਵਢਾਈਂਦਾ ਆਏ ਕੰਮ ਸ਼ਾਮ ਕਰਾਈਂਦਾ ਆਏ ਅੱਜ ਮੈਂ ਮਾਰਕਾ ਖਲੋਤਾ ਕੱਲਾ ਇਸ ਵਜ੍ਹਾ ਤੋਂ ਮੈਨੂੰ ਬੜੀ ਅਜੀਬ ਲੱਗਦਾ ਪਈ ਉਸ ਤੋਂ ਬਾਅਦ ਅੱਡੀ ਮੂੰਹ ਮਾਰਕਾ ਉੱਤ ਉੱਡਦੇ ਖਲੋਤੇ ਨੇ ਇਹ ਹੁਣ ਮੈਨੂੰ ਲੜਦਾ ਜਿਹੜੀ ਮੈਂ ਵੇਖ ਕੇ ਖਲੋਤਾ ਮੈਨੂੰ ਹੁਣ ਬਾਹਰ ਵੈਲਾ ਪੰਸੀ ਅੰਦਰਾਂ ਦੇ ਬਹੁ ਡੀ ਮੂੰਹ ਖਲੋ ਮਾਰਕਾ ਜਿਵੇਂ ਜਿਵੇਂ ਹੁਣ ਮੌਸਮ ਆਉਂਦਾ ਵੈਂਦਾ ਨਾ ਸਹੀ ਥੋੜਾ ਜਿਹਾ ਠਾਂਡ ਛਾਂਡ ਵੱਧਦੀ ਵੈਂਦੀ ਹੈ ਹੁਣ ਪੱਠੇ ਵੀ ਟੁਰੇ ਵੈਂਦੇ ਨੇ ਜਿਤਨਾ ਵੀ ਹੁਣ ਸੁੱਕ ਦੀ ਇਤਨੀ ਲੋੜ ਵੀ ਕੋਈ ਨਹੀਂ ਇਤਨੀ ਪਰਾਲੀ ਸ਼ਰਾਲੀ ਜਾਂ ਪਾਂਦਾ ਸ਼ਾਂਦਾ ਬਹੁ ਸ਼ੋ ਲਵਰ ਦੀ ਲੋੜ ਹੀ ਕੋਈ ਨਹੀਂ ਸਿਰਫ ਹੁਣ ਪੱਠੇ ਜ਼ਿਆਦਾ ਵੱਡੇ ਹੋਏ ਵੈਂਦੇ ਨੇ ਉਹ ਪੱਠੇ ਵੱਡੇ ਤੇ ਜਾਨ ਛੁੜਾਈ ਆਵੜੇ ਵਾੜ ਵਾੜ ਕੇ ਢੋਰਾਂ ਦੇ ਅੱਗੋਂ ਇੰਜ ਸੱਟੀ ਜਾਓ ਜਾਂ ਵਾੜ ਕੇ ਕੁਤਰਾ ਕਾਰ ਕੇ ਸਾੜ ਦਿਓ ਹੁਣ ਸਾਵੇ ਤੇ ਢੋਰ ਸਹੀ ਮਾਲ ਦੇ ਤਲੂ ਸਫਾਈ ਵੀ ਜਿਤਨੀ ਰੱਖ ਲਓ ਨਾ ਤਾਈ ਵੀ ਗੰਦਗੀ ਵੱਧਦੀ ਹੈ ਕਿਉਂਕਿ ਹੁਣ ਮਾਂ ਜੋਈ ਬੈਠੀ ਹੈ ਬਿਮਾਰ ਹੈ ਦੀ ਜਿਹੜੀ ਗੋਬਰ ਹੁੰਦੀ ਹੈ ਨਾ ਉਹ ਬਿਲਕੁਲ ਪਤਲੀ ਕਰ ਰਹੀ ਹੈ ਇਸ ਵਜ੍ਹਾ ਤੋਂ ਨਾ ਮਾਂ ਇਹਨੂੰ ਹੁਣ ਕਿਸੇ ਡਾਕਟਰ ਨੂੰ ਚੈੱਕ ਕਰਾਉਣਾ ਪੈਂਦਾ ਹੈ ਅੱਜ ਦੀ ਸਾਡੀ ਵੀਡੀਓ ਆਈ ਹੋਵੇ ਪਸੰਦ ਲਾਈਕ ਕਰਿਆ ਸ਼ੇਅਰ ਕਰਿਆ ਕਮੈਂਟ ਕਰਿਆ ਪਾਕਿਸਤਾਨ ਜ਼ਿੰਦਾਬਾਦ।